ਤਾਂ ਅੱਜ ਅਸੀਂ ਪਿੰਡ ਰੱਤੀ ਰੋੜੀ ਦੀ ਧਰਤੀ 'ਤੇ ਤਰਵੈਣੀ ਲਾਉਣ ਆਏ ਹੋਏ ਹਾਂ ਇੱਥੇ। ਤਾਂ ਮੈਂ ਦੱਸਣਾ ਚਾਹੁੰਦਾ ਕਿ ਤਰਵੈਣੀ ਸਾਡਾ ਇੱਕ ਬਹੁਤ ਪੁਰਾਤਨ ਸੁਮੇਲ ਹੈ ਜਿਹਦੇ ਵਿੱਚ ਆਪਣਾ ਬੋੜ, ਪਿੱਪਲ ਅਤੇ ਨਿੰਮ ਇਹ ਜਿਹੜੇ ਇਕੱਠੇ ਲਾਏ ਜਾਂਦੇ ਆ ਤਿਕੋਣ ਬਣਾ ਕੇ, ਤਾਂ ਸਿੱਧੀ ਲਾਈਨ ਦੇ ਵਿੱਚ ਵੀ ਲੱਗ ਜਾਂਦੇ ਆ ਅਤੇ ਤਿਕੋਣ ਬਣਾ ਕੇ ਵੀ ਲਾਏ ਜਾਂਦੇ ਆ। ਤਾਂ ਸਭ ਤੋਂ ਪਹਿਲਾਂ ਜਿਹੜੀ ਤਰਵੈਣੀ ਇਹ ਜਿਹੜੀ ਸਭ ਤੋਂ ਕਾਰਗਰ ਉਹ ਪੰਛੀਆਂ ਦੁਆਰਾ ਲਾਈ ਜਾਂਦੀ ਸੀ, ਕੁਦਰਤ ਦੁਆਰਾ ਆਪ, ਕਿਉਂਕਿ ਸਾਰੇ ਬੂਟੇ ਜਿਹੜੇ ਮਨੁੱਖ ਨੇ ਨਹੀਂ ਲਾਏ, ਪਹਿਲਾਂ ਜਿਹੜੇ ਐਡੇ ਐਡੇ ਜੰਗਲ ਬਣੇ ਹੋਏ ਆ ਇਹ ਕੁਦਰਤ ਵੱਲੋਂ ਹੀ ਇਹ ਆਪਦੇ ਆਪ ਹੀ ਬਣਾਏ ਹੋਏ ਸੀ। ਅਤੇ ਪੰਛੀ ਕਿਵੇਂ ਜਿਵੇਂ ਪੰਛੀਆਂ ਦੀ ਬਿੱਠਾਂ ਦੇ ਨਾਲ ਜਾਂ ਆਪਣੀ ਉਹਦੀਆਂ ਚੁੰਝਾਂ ਦੇ ਨਾਲ ਆਪਣੇ ਬੋੜ, ਨਿੰਮ ਅਤੇ ਪਿੱਪਲੇ ਇਕੱਠੇ ਉੱਗੇ ਦੇਖੇ, ਅਤੇ ਪਰ ਜਿਹੜੇ ਆਪਾਂ ਮਨੁੱਖ ਦੁਆਰਾ ਲਾਈ ਜਾਂਦੀ ਆ ਇਹ ਥੋੜ੍ਹਾ ਜਿਹਾ ਉਹਨੂੰ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਉਸ ਰੂਪ ਦੇ ਵਿੱਚ ਆਉਣ 'ਤੇ, ਅਤੇ ਜਿਹੜੀ ਪੰਛੀ ਦੁਆਰਾ ਲਾਈ ਜਾਂਦੀ ਆ ਉਹ ਬਹੁਤ ਜਿਹੜੀ ਛੇਤੀ ਆਪਦਾ ਜਿਹੜਾ ਰੂਪ ਤਰਵੈਣੀ ਦਾ ਉਹ ਹੋ ਜਾਂਦਾ। ਅਤੇ ਰੱਤੀ ਰੋੜੀ ਪਿੰਡ ਵਾਲੇ ਇਹਨਾਂ ਦੀ ਤਰਵੈਣੀਆਂ ਦੀ ਇਹਨਾਂ ਨੇ ਸਾਂਭ ਵੀ ਬਹੁਤ ਕੀਤੀ ਹੈ, ਕਿਉਂਕਿ ਜੋ ਕਿਸੇ ਦਾ ਜਨਮ ਦਿਨ ਹੋਵੇ ਜਾਂ ਬਰਸੀ ਹੋਵੇ ਖੁਸ਼ੀ ਗਮੀ ਦੇ ਮੌਕੇ 'ਤੇ ਇਹੋ ਜਿਹੀਆਂ ਪ੍ਰਥਾਵਾਂ ਇਸ ਪਿੰਡ ਦੇ ਨੌਜਵਾਨਾਂ ਵੱਲੋਂ ਬੀੜ ਸੁਸਾਇਟੀ ਵੱਲੋਂ ਚਲਾਈਆਂ ਗਈਆਂ। ਅਤੇ ਹੁਣ ਵੀ ਅਸੀਂ ਇਹਨਾਂ ਦਾ ਸਾਰੀ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਇੱਕ ਪ੍ਰਥਾ ਚਲਾਈ ਗਈ ਆ, ਕਿਸੇ ਵੀ ਖੁਸ਼ੀ ਜਾਂ ਗਮੀ ਦੇ ਮੌਕੇ 'ਤੇ ਇੱਥੇ ਬੂਟੇ ਲਗਾਏ ਜਾਂਦੇ ਆ। ਅਤੇ ਅੱਜ ਵੀ ਸਾਡੇ ਕੋਲ ਬੈਂਕ ਮੈਨੇਜਰ ਸ਼੍ਰੀ ਕਨਾਲ ਧਵਨ ਜੀ ਆਏ ਸੀ, ਉਹਨਾਂ ਵੱਲੋਂ ਇੱਕ ਤਰਵੈਣੀ ਲਗਾਈ ਗਈ ਆ, ਨਾਲ ਕੁਛ ਪੌਦੇ ਲਗਾਏ ਗਏ ਆ। ਅਤੇ ਨਾਲ ਹੀ ਸ਼੍ਰੀ ਸੁਰਿੰਦਰਪਾਲ ਕੱਕੜ ਜੀ ਆ, ਉਹਨਾਂ ਦੀ ਮਿਸੀ ਦਾ ਜਨਮ ਦਿਨ ਸੀਗਾ ਅਤੇ ਉਹਨਾਂ ਵੱਲੋਂ ਵੀ ਬੂਟੇ ਲਗਾਏ ਗਏ ਆ। ਅਤੇ ਇੱਦਾਂ ਸਾਡੇ ਪਿੰਡ ਦੇ ਵਿੱਚ ਪ੍ਰਥਾ ਚੱਲਦੀ ਆ, ਕੋਈ ਵੀ ਖੁਸ਼ੀ ਜਾਂ ਗਮੀ ਦੇ ਮੌਕੇ 'ਤੇ ਬੂਟੇ ਲਗਾਏ ਜਾਂਦੇ ਆ। ਅਤੇ ਇੱਕ ਸਾਡੇ ਬ੍ਰਿਟਿਸ਼ ਕੋਲੰਬੀਆ ਤੋਂ ਕਿਸੇ ਸੱਜਣ ਨੇ ਆਪਣੀ ਬਰਸੀ ਦੇ ਸੰਬੰਧ ਦੇ ਵਿੱਚ ਵੀ ਤਰਵੈਣੀ ਲਗਾਈ ਸੀਗੀ ਅਤੇ ਨਾਲ ਬੂਟੇ ਲਗਾਏ ਗਏ ਆ ਜੀ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਕੋਈ ਵੀ ਸੱਜਣ ਹੋਵੇ, ਕੋਈ ਖੁਸ਼ੀ ਜਾਂ ਗਮੀ 'ਤੇ ਵੀ ਸਾਡੇ ਨਾਲ ਸਹਿਯੋਗ ਕਰ ਸਕਦਾ, ਬੂਟੇ ਪਾਲਣ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ ਅਤੇ ਅਸੀਂ ਬੂਟੇ ਲਗਾਉਣ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ। ਜਿੱਦਾਂ ਪਹਿਲਾਂ ਵੀ ਸਾਡੇ ਇੱਥੇ ਕੁਝ ਤਰਵੈਣੀਆਂ ਲਾਈਆਂ ਗਈਆਂ ਤਾਂ ਉਹਨਾਂ ਦੀ ਸਾਂਭ ਸੰਭਾਲ ਕੀਤੀ ਗਈ ਹੈ ਜੀ। ਸਭ ਤੋਂ ਪਹਿਲਾਂ ਮੈਂ ਰੱਤੀ ਰੋੜੀ ਨਿਵਾਸੀ ਅਤੇ ਬੀੜ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਆਪਦੇ ਇਨਵਾਇਰਮੈਂਟ ਨੂੰ ਟਾਈਮ ਦੇਣਾ ਸ਼ੁਰੂ ਕਰ ਦਿੱਤਾ। ਅੱਜ ਕੱਲ੍ਹ ਆਪਣੀ ਇੰਨੀ ਕੁ ਹਰ ਬੰਦੇ ਦੀ ਜ਼ਿੰਦਗੀ ਇੰਨੀ ਕੁ ਬਿਜ਼ੀ ਹੈ, ਆਪਾਂ ਆਪਦੇ ਪਰਿਵਾਰ ਵਾਸਤੇ ਵੀ ਕਈ ਵਾਰੀ ਲੋਕ ਟਾਈਮ ਨਹੀਂ ਕੱਢ ਸਕਦੇ। ਮੈਂ ਚਾਹੁੰਦਾ ਕਿ ਹਰ ਬੰਦਾ ਆਪਦੇ ਜਿਵੇਂ ਇੱਕ ਐਤਵਾਰ ਦਾ ਦਿਨ ਕਦੇ ਲਈ ਬਣਾਇਆ ਜਾਂਦਾ, ਐਤਵਾਰ ਦਾ ਦਿਨ ਇਸ ਕਰਕੇ ਬਣਾਇਆ ਗਿਆ ਕਿ ਹਰ ਬੰਦਾ ਆਪਦਾ ਉਸ ਦਿਨ ਨੂੰ ਆਪਦੀ ਫੈਮਿਲੀ ਤੋਂ ਇਲਾਵਾ ਥੋੜ੍ਹਾ ਬਹੁਤਾ ਇਨਵਾਇਰਮੈਂਟ ਨੂੰ ਟਾਈਮ ਦਿੱਤਾ ਜਾਵੇ। ਜੇ ਆਪਾਂ ਸਾਰੇ ਇੱਕ ਤਰ੍ਹਾਂ ਦੀ ਸਾਡੇ ਵੱਲੋਂ ਪਹਿਲ ਕੀਤੀ ਗਈ ਹੈ ਕਿ ਆਪਾਂ ਪੌਦੇ ਲਗਾਈਏ, ਪੌਦੇ ਲਗਾ ਕੇ ਆਪਾਂ ਇਨਵਾਇਰਮੈਂਟ ਨੂੰ ਟਾਈਮ ਦਈਏ ਅਤੇ ਇਨਵਾਇਰਮੈਂਟ ਨੂੰ ਪੋਲਿਊਸ਼ਨ ਫ੍ਰੀ ਬਣਾਈਏ।